आप देख रहे हैं ये जिला संगरूर में एक जगह शेरपुर थाना पड़ता है। शेरपुर थाने के अंतर्गत एरिया है गांव छन्ना। छन्ना पिंड में एक बूचर खाना बनाकर कुछ मुस्लिम समुदाय के लोग कई सालों से गौ हत्या कर रहे थे और वो वहीं पे एक बनाए थे पीर खाना, पीर बाबा की मजार टाइप बनाए हुए थे, जो कि गांव के लोग उनके ऊपर शक ना करें। इसके पर्दे के आड़ में पता नहीं कितने सालों से ये लोग गायों का कत्ल कर वहीं पे दफना देते थे। हाल ही में सूत्रों के अनुसार पता लगा है कि कुछ गौ रक्षा दल के लोगों ने क्राइम डिपार्टमेंट को सूचित किया था, लेकिन क्राइम डिपार्टमेंट के कर्मचारी वहां पे जाना मुनासिब नहीं समझे। लेकिन यह खेल ज्यादा देर तक चला नहीं। आखिरकार आज इस खेल का भांडा फूट गया और लोगों की नजरों में आ गया। बहुत ही मूविंग है। हम इस्लाम शहर का जहाँ तक जो भी रुचि है सबके साथ जैविक मौसम धर्म का जो आपका हाल है बहुत बड़ी गोरक्षा दल वालों से बयान लिया, गोरक्षा दल का बयान है कि उन्होंने एक महीना पहले सीआई स्टाफ को सूचना दी थी कि यहाँ पे दूसरे खाना चल रहा है, पर इससे कोई एक्शन नहीं लिया गया। इस बारे में आप क्या उस अधिकारी कोई एक्शन लेने जाओगे? हम पता करेंगे, इन्होंने पहले बताया था और जो आरोपी है यहाँ पे उसके बारे में आप क्या कहना चाहोगे? क्या नाम सर? जय श्री राम, मेरा नाम है मनिंदर शर्मा, मैं शिवसेना हिंदू राज पार्टी का प्रेस सेक्रेटरी है पंजाब का जी। आज क्या मसला था जो कि आपके जत्थेबंदियां सारी बड़ी उत्तेजी के साथ जो है संगरूर के तरफ जा रही थी? मसला ये सी जी, संगरूर दे कोल एक शेरपुर थाना पैंदा छन्ना पिंड दे नाल, उत्थों ना कतरो पिंड है, शेरपुर थाने के अंदर आता उतने ना एक गऊं का एक बुचड़खाना, जो गऊं का बुचड़खाना एक किसी ने नजायज किसी मुस्लिम व्यक्ति ने खोलिया होया सी, ते ओ थाने दे कोई एनी भी बहुत 6-7 किलोमीटर या 10 किलोमीटर दूर सी, नाल चौंकी भी लगती है जी उहदी, उत्थे शरेआम एक घर दे विच गऊ एक बहुत वड्डा टोया पट के उत्थे गऊं का कतल करके पता नहीं किन्नी देर तो चलता सी कतल करके, उहदे जो जो मांस हुंदा सी उह बेचा जांदा सी मार्केट च, होटलों से सप्लाई हुंदा सी जां जो उहदे खरीदार होर सी, बाकी दी जो हड्डियां सी जां उह सी उहना उह टोया पट के घर दे विच ही दफना दिंदे हुंदे सी। ਉਹ ਪਿੰਡ ਦੇ ਵਿੱਚੋਂ ਆਵਾਰਾ ਨੇੜੇ ਤੇੜੇ ਦੇ ਆਵਾਰਾ ਗਊਆਂ ਨੂੰ ਘੇਰ ਕੇ ਉਹਨਾਂ ਨੂੰ ਕੱਟ ਕੇ ਉਹਨਾਂ ਦਾ ਮਾਸ ਵੇਚਦੇ ਸੀ, ਤੇ ਮਾਸ ਜਿਹੜਾ ਉਹ ਮਾਰਕੀਟ ਦੇ ਵਿੱਚ ਹੋਟਲਾਂ ਵਗੈਰਾ ਤੇ ਸਪਲਾਈ ਹੁੰਦਾ ਸੀ ਜੀ। ਤੇ ਉਹਦੇ ਸੰਬੰਧ ਚ ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜੋ ਵੀ ਇਹ ਤੁਹਾਨੂੰ ਮੈਂ ਗੱਲ ਦੱਸੀ ਵੀ ਉਹ ਹੈ, ਉੱਥੇ ਜਾ ਕੇ ਦੇਖਿਆ ਤਾਂ ਮੇਰੇ ਖਿਆਲ ਨਾਲ ਮੈਨੂੰ ਇਨਫੋਰਮੇਸ਼ਨ ਦੇ ਵਿੱਚ ਦੱਸਿਆ ਗਿਆ ਸੀ ਕਿ 100-150 ਗਊਆਂ ਦਾ ਕਤਲਿਆ ਹੋਇਆ, ਬਟ ਉੱਥੇ ਜਾ ਕੇ ਦੇਖਿਆ ਤਾਂ ਮੇਰੇ ਖਿਆਲ ਨਾਲ 600-700 ਗਊਆਂ, ਇੱਕ ਕਿੱਲਾ ਬਹੁਤ ਵੱਡਾ ਹੁੰਦਾ, ਇੱਕ ਕਿੱਲੇ ਦੇ ਵਿੱਚ ਸਾਰੇ ਦੇ ਵਿੱਚ ਗਊਆਂ ਦਾ ਮਾਸ, ਉਹਨਾਂ ਦੀ ਲੱਤਾਂ ਸਿਰ, ਮੈਂ ਕਹਿੰਦਾ ਜੀ ਪਰਮਾਤਮਾ ਨੇ ਬਸ ਉਸ ਬੰਦੇ ਨੂੰ ਪਰਮਾਤਮਾ ਹੀ ਦੇਖੇ ਉਹਨੇ ਕਿੰਨਾ ਬੁਰਾ ਕੰਮ ਕੀਤਾ। ਇੱਕ ਦੂਸਰੀ ਗੱਲ, ਇਹ ਕੋਈ ਐ ਨਹੀਂ ਵੀ ਇਹ ਤੁਸੀਂ ਅੱਜ ਕੱਲ੍ਹ ਦੇਖਦੇ ਹੋ ਪੁਲਿਸ ਬੜੇ ਵਾਅਦੇ ਕਰਦੀ ਹੈ, ਪਬਲਿਕ ਨੂੰ ਕਹਿੰਦੀ ਹੈ ਜੀ ਪੁਲਿਸ ਬਹੁਤ ਮੁਸਤੈਦ ਹੈ, ਪੁਲਿਸ ਬਹੁਤ ਮੁਸਤੈਦ ਹੈ, ਉਹ ਜੇ ਮੁਸਤੈਦ ਹੈ ਤਾਂ ਜੇ ਕੋਈ ਬੰਦਾ ਅੱਜ ਕੱਲ੍ਹ ਕੋਈ ਸਮਗਲਿੰਗ ਕਰਦਾ ਹੈ ਕੁਛ ਕਰਦਾ, ਪੁਲਿਸ ਉਹਨੂੰ 7-10 ਦਿਨ ਚ ਟਰੇਸ ਕਰਨ ਦਾ ਬਾਅਦ ਦਾਅਵੇ ਕਰਦੀ ਹੈ ਟਰੇਸ ਕਰ ਲਿਆ ਜੀ, ਇਹ ਕਰ ਲਿਆ ਉਹ ਕਰ ਲਿਆ, ਫਿਰ ਕਿਉਂ ਉਹ ਬੁੱਚੜਖਾਨਾ ਇੰਨੀ ਦੇਰ ਚੱਲਦਾ ਰਿਹਾ,
क्यों SHO शेरपुर ने अपनी अखा बंद कितिया रही क्यों DSP संबंधित एरिए ने कोई उसे कोई क्यों नहीं किया शरेआम कोई एने भी पिंड लुम छुप के एक रोड के मेन रोड के नाल कोठी सी उत्थे चलदा सी मैं उत्थों पिंड दे विच भी काफी पता किया साफ साफ पुलिस की मिली भगत है मिली भगत है पुलिस उस बंदे के खिलाफ कार्रवाई नहीं करना चाहती सी पर अज मजबूरन उन्हों कार्रवाई ता करनी पई क्योंकि हिंदू संगठनों शिवसेना साड़ी पार्टी उस जड़ा उत्थे कतलेआम जड़ा पाप बिल्कुल एक घोर पाप जिन्हों कह दिए उस तो उपर कुछ है ही नहीं वह चलता सीगा जदों असी उत्थे पहुंचे पुलिस नूं असी दस्या पुलिस ने नहीं किसी अपने आप फड़न का किया असी दस्या पुलिस नूं तुसीं ये दसो पुलिस की कार्रवाई ना संतुष्ट हो पुलिस की कार्रवाई की हुण पुलिस उन्होंने मुकदमा दे रही पर किन्निया हजारा गऊआं का कतल लिखा जाएगा उस मुकदमे च उहदे च लिखा जाएगा गऊ कतल मुकदमा मैं पता किया तो SHO साहब तो बट हुण मुकदमा देने का की फायदा पहलों तो जदों शुरू होया उदों पुलिस दीआं अखां बंद सी ਜਾਂ ਉਹ ਇੰਨੀ ਦੂਰ ਸੀ ਵੀ ਪੁਲਿਸ ਦੀ ਉੱਥੇ ਕੋਈ ਨਜ਼ਦੀਕ ਚੌਂਕੀ ਨਹੀਂ ਸੀ ਜਾਂ ਕੁਛ ਨਹੀਂ ਸੀ ਇਹਦੇ ਬਾਰੇ ਤੁਸੀਂ ਪੁਲਿਸ ਨਾਲ ਸਵਾਲ ਜਵਾਬ ਕੀਤਾ ਪੁਲਿਸ ਨਾਲ ਸਵਾਲ ਜਵਾਬ ਕੀਤਾ SHO ਸਾਹਿਬ ਨੂੰ ਕਿਹਾ ਉਹਨਾਂ ਨੇ ਫੋਨ ਆਨਸਰ ਨਹੀਂ ਕੀਤਾ SPD ਸਾਹਿਬ ਨੇ ਫੋਨ ਆਨਸਰ ਨਹੀਂ ਕੀਤਾ SSP ਸੰਗਰੂਰ ਸਾਹਿਬ ਨੂੰ ਫੋਨ ਕੀਤਾ ਫੋਨ ਆਨਸਰ ਨਹੀਂ ਕੀਤਾ ਗਿਆ SS ਦੇਖੋ ਇੱਕ ਪੁਲਿਸ ਦਾ ਕਿੱਦਾਂ ਦਾ ਰਵੱਈਆ ਇੱਕ ਫਨੀ ਲੈਂਦੇ ਪਏ ਨੇ ਹਜੇ ਵੀ ਇਹਨੂੰ ਇੱਕ ਮਜ਼ਾਕੀਆ ਮੈਂ ਉਹਨੂੰ ਰੀਡਰ ਨੂੰ ਪੁੱਛਿਆ ਰੀਡਰ ਸਾਹਿਬ ਨੂੰ ਵੀ ਏਦਾਂ ਏਦਾਂ ਗੱਲ ਹੈ ਵੀ SSP ਗੱਲ ਨੀ ਕਰਦੇ ਪਏ ਤੇ ਇਹਦੇ ਕੀ ਇਹ ਪੁਲਿਸ ਨੇ ਪਹਿਲਾਂ ਕਿਉਂ ਨੀ ਕਾਰਵਾਈ ਕੀਤੀ ਇੱਕ ਦੇਖੋ ਅਸੀਂ ਹਿੰਦੂ ਆ ਬਾਰ ਬਾਰ ਸਾਡੇ ਹਿੰਦੂ ਨੇਤਾਵਾਂ ਤੇ ਹਮਲੇ ਹੋ ਰਹੇ ਨੇ ਇਹ ਨਿਕੰਮੀ ਸਰਕਾਰ ਆਪਣੀ ਰਾਜਨੀਤਿਕ ਰੋਟੀਆਂ ਸੇਕਣ ਦੇ ਬਾਰੇ ਕੋਈ ਕਾਰਵਾਈ ਨੀ ਕਰਦੀ ਪਈ ਹੁਣ ਅਸੀਂ ਸ਼ਾਂਤ ਆ ਪਰ ਜਾਣ ਬੁੱਝ ਕੇ ਪਿੱਛੇ ਜੇ ਫਿਰ ਪਹਿਲਾਂ ਵੀ ਮਲੇਰਕੋਟਲੇ ਦੇ ਵਿੱਚ ਗਊਆਂ ਦਾ ਕਤਲ ਹੋਇਆ ਪੁਲਿਸ ਨੇ ਖਾਨਾਪੁਰਤੀ ਕੀਤੀ ਮੁਕਦਮਾ ਦਰਜ ਕਰਤਾ ਕੋਈ ਬੰਦਾ ਅਰੈਸਟ ਨਹੀਂ ਹੋਇਆ ਹੁਣ ਫਿਰ ਰੀਡਰ ਸਾਹਿਬ ਕਹਿੰਦੇ ਨੇ ਮੈਂ ਕਿਹਾ ਰੀਡਰ ਸਾਹਿਬ ਇਹ ਕਿੰਨੇ ਕੁ ਦਿਨ ਤੋਂ ਚੱਲ ਰਿਹਾ ਸੀ ਉੱਥੇ ਤੁਹਾਨੂੰ ਕਿਉਂ ਨੀ ਪਤਾ ਲੱਗਿਆ ਕਹਿੰਦੇ ਜੀ ਇਹ ਤਾਂ ਪਰਮਾਤਮਾ ਨੀ ਪਤਾ ਕਿੰਨੇ ਦਿਨ ਤੋਂ ਚੱਲ ਰਿਹਾ ਸੀ ਉਹ ਜੇ ਪਰਮਾਤਮਾ ਨੂੰ ਪਤਾ ਤੇ ਫਿਰ ਤੁਸੀਂ ਕਿਉਂ ਦਮਕਾ ਲੈਂਦੇ ਹੋ ਕਿਉਂ ਮੁਕਦਮੇ ਲੋਕਾਂ ਦੇ ਦੂਸਰੇ ਵੀ ਦਰਜ ਕਰਦੇ ਹੋ ਜਿਹੜਾ ਗਊ ਕਤਲ ਗਊ ਮਾਤਾ ਦਾ ਭਾਰਤ ਦੀ ਜਿਹੜੀ ਜਿੱਥੇ ਪੂਜਨੀ ਹੈ ਉਹਦੇ ਕਤਲ ਦੇ ਬਾਰੇ ਇੱਕ ਫਨੀ ਜਿਹਾ ਮੈਨੂੰ ਜਵਾਬ ਦਿੱਤਾ ਗਿਆ ਕਿ ਇਹ ਅਕਾਲ ਪੁਰਖ ਨੂੰ ਵੀ ਪਤਾ ਹੋਊਗਾ ਜੀ ਕਦੋਂ ਦਾ ਚੱਲਦਾ ਵਾ ਤੇ ਅਕਾਲ ਪੁਰਖ ਨੂੰ ਵੀ ਕਹੋ ਕਿ ਬਾਕੀ ਜਿਹੜੇ ਕਿਉਂ ਆਪ ਇਹ ਕਰਦੇ ਨੇ ਤਨਖਾਹ ਕਿਉਂ ਲੈਂਦੇ ਨੇ ਜੇ ਅਕਾਲ ਪੁਰਖ ਦੀ ਗੱਲ ਹੈ ਅਕਾਲ ਪੁਰਖ ਆਪਣਾ ਉਹ ਬਾਕੀ ਮੁਕਦਮਿਆਂ ਦੇ ਵਿੱਚ ਵੀ ਉਹ ਕਰੋ ਵੀ ਅਕਾਲ ਪੁਰਖ ਨੂੰ ਪਤਾ ਹੋਊਗਾ ਜਿਹੜਾ ਮੁਕਦਮਾ ਦਰਜ ਹੋਇਆ ਸੰਗਰੂਰ ਜ਼ਿਲ੍ਹੇ ਦੇ ਵਿੱਚ ਅੱਜ ਗਊਆਂ ਦੇ ਕਤਲੇ ਕਰਨ ਦੇ ਵਿੱਚ ਇਹਦੇ ਵਿੱਚ ਕਿੰਨੇ ਬੰਦੇ ਦੀ ਗ੍ਰਿਫਤਾਰੀ ਹੋਈ ਤੇ ਕਿਹੜਾ ਕਿਹੜਾ ਮਤਲਬ ਮੁਕਦਮਾ ਨੰਬਰ ਕਿੰਨਾ ਸੀਗਾ ਕਿਹੜਾ ਧਾਰਾ ਲਾਇਆ ਗਿਆ ਦੇਖੋ ਜੀ ਇਹ ਮੁਕਦਮਾ ਨੰਬਰ 32 ਦੱਸਿਆ ਗਿਆ ਮੈਨੂੰ ਥਾਣੇ ਉਹਦੇ ਵਿੱਚ 4 ਗਊ ਐਕਟ 295A 2-3 ਧਾਰਾ ਲਾਈਆਂ ਨੇ ਪਰ ਮੈਂ ਨਹੀਂ ਸੰਤੁਸ਼ਟ ਪੁਲਿਸ ਦੀ ਇਸ ਕਾਰਵਾਈ ਤੋਂ ਸੰਤੁਸ਼ਟ ਨਹੀਂ ਪੁਲਿਸ ਨੂੰ ਪੁਲਿਸ ਇਨਵੋਲਵ ਹੈ ਸੰਬੰਧਿਤ SHO ਅਸਤੀਫਾ ਦੇਵੇ ਸੰਬੰਧਿਤ DSP ਅਸਤੀਫਾ ਦੇਵੇ ਇਹ ਹੀਨੀਅਸ ਕ੍ਰਾਈਮ ਹੈ ਇਹ ਕੋਈ ਛੋਟਾ ਕ੍ਰਾਈਮ ਨਹੀਂ ਲੜਾਈ ਝਗੜਾ ਨਹੀਂ ਹੈਗਾ SSP ਸਾਹਿਬ ਕੀ ਕਰਦੇ ਸੀ ਉਹਨਾਂ ਨੂੰ ਆਪਣੇ ਏਰੀਏ ਚ ਨਹੀਂ ਪਤਾ ਵੀ ਬੁੱਚੜਖਾਨਾ ਇਹਦੇ ਬਹੁਤ ਵੱਡੀ ਚੀਜ਼ ਹੁੰਦੀ ਹੈ ਉਹ ਵੀ ਸਿਰਫ ਗਊਆਂ ਦਾ ਇਹ ਇਹਨਾਂ ਨੂੰ ਸਭ ਪਤਾ ਸੀ ਇਹ ਸਭ ਦੀ ਮਿਲੀ ਭੁਗਤ ਨਾਲ ਹੀ ਚੱਲਦਾ ਸੀ ਕੱਲੇ ਕਿਵੇਂ ਚਲਾ ਲੈਂਦੇ ਹੋ ਦੇਖੋ ਜੀ ਇੱਕ ਮਿੰਟ ਪੱਤਰਕਾਰ ਸਾਹਿਬ ਤੁਹਾਡੀ ਆਵਾਜ਼ ਕਰਦਾ ਸੋਰੀ ਕੱਲੇ ਕਿਵੇਂ ਚਲਾ ਲੈਂਦੇ ਕਿਵੇਂ ਕੋਈ ਬੰਦਾ ਅਪਰਾਧ ਕਰਦਾ ਜਾ ਰਿਹਾ ਸਮਝਦਾਰ ਹੋ ਤੁਸੀਂ ਵੀ ਮੈਂ ਲੋਕਾਂ ਅੱਗੇ ਵੀ ਗੁਜ਼ਾਰਿਸ਼ ਕਰਦਾ ਬਹੁਤ ਸਿਆਣੇ ਨੇ ਮੇਰੇ ਤੋਂ ਬਜ਼ੁਰਗ ਨੇ ਇੱਕ ਬੰਦਾ ਰੈਗੂਲਰ ਅਪਰਾਧ ਪਤਾ ਨਹੀਂ ਕਿੰਨੇ ਸਾਲਾਂ ਤੋਂ ਕਿੰਨੇ ਹਜ਼ਾਰਾਂ ਗਊਆਂ ਦਾ ਕਤਲ ਕਰ ਚੁੱਕਿਆ ਤੇ ਪੁਲਿਸ ਨੇ ਉਹਨੂੰ ਫੜਿਆ ਨਹੀਂ ਜੋ ਸਮਝਦਾਰ ਹੁੰਦਾ ਉਹਨੂੰ ਇਸ਼ਾਰਾ ਕਾਫੀ ਹੁੰਦਾ ਵੀ ਪੁਲਿਸ ਨੇ ਕਿਉਂ ਨਹੀਂ ਫੜਿਆ ਕਾਰਨ ਅੱਜ ਹੁਣ ਜਦੋਂ ਸਾਰੇ ਹਿੰਦੂ ਸੰਗਠਨਾਂ ਨੂੰ ਪਤਾ ਲੱਗ ਗਿਆ ਇਹਨਾਂ ਨੂੰ ਦੇਖ ਲਿਆ ਵੀ ਫਸੀ ਹੈ ਇਹਨਾਂ ਨੇ ਚੱਕ ਕੇ ਮੁਕਦਮਾ ਦਿੱਤਾ ਹੁਣ ਅਸੀਂ ਮੁਕਦਮਾ ਕੀ ਕਰਾਂਗੇ ਸਾਡੀ ਗਊ ਮਾਤਾ ਦਾ ਕਤਲ ਹੋਇਆ ਵਾ ਸਾਡੀ ਪੂਜਨੀ ਪੂਰੇ ਭਾਰਤ ਦੇ ਵਿੱਚ ਪੂਜਨੀ ਗਊ ਮਾਤਾ ਦਾ ਕਤਲ ਹੋਇਆ ਕੱਲੇ ਮੁਕਦਮਾ FIR ਨੰਬਰ 32 ਦਾ ਅਸੀਂ ਕੀ ਕਰਾਂਗੇ ਉਪਰੋਂ ਸਾਨੂੰ ਜਵਾਬ ਦਿੱਤਾ ਜਾਂਦਾ ਅਕਾਲ ਪੁਰਖ ਨੂੰ ਪਤਾ ਕਿਉਂ ਪਤਾ ਅਕਾਲ ਪੁਰਖ ਨੂੰ ਤੁਹਾਡਾ ਉੱਥੇ ਕੀ ਰੋਲ ਬਣਦਾ ਮੈਂ ਕਹਿੰਦਾ DSP SHO ਸਾਹਿਬ ਨੂੰ ਤੁਰੰਤ ਨਿਲੰਬਿਤ ਕੀਤਾ ਜਾਵੇ ਉਹਨਾਂ ਕੋਲੋਂ ਉਹਨਾਂ ਦੇ ਖਿਲਾਫ਼ ਡਿਪਾਰਟਮੈਂਟ ਇੰਕੁਆਇਰੀ ਖੋਲੀ ਜਾਵੇ ਸਭ ਇੱਕ ਮੇਰੀ ਗੱਲ ਸੁਣੋ SHO ਸ਼ੇਰਪੁਰ ਦੇ ਅੰਦਰ ਜੋ ਚੱਲਦਾ ਪਿਆ ਸੀ ਤੇ ਹੁਣ ਕੀ ਹੋ ਰਿਹਾ ਕਾਰਵਾਈ ਵੀ SHO ਸ਼ੇਰਪੁਰ ਦੇ ਅੰਦਰ ਹੀ ਚੱਲਦੀ ਪਈ ਹੈ ਇਟ ਮੀਨ ਇਹ ਕਿਸੇ ਪਾਸੇ ਨਹੀਂ ਲੱਗਣੀ ਖਾਨਾ ਪੂਰਤੀ ਕੋਈ ਫੜ ਲਿਆ ਜੀ ਗ੍ਰਿਫਤਾਰ ਕਰ ਲਿਆ 10 ਦਿਨਾਂ ਬਾਅਦ ਜਮਾਨਤ ਹੋ ਜੂਗੀ ਮੈਂ ਕਹਿੰਦਾ ਇਹਦੇ ਖਿਲਾਫ਼ SIT ਬੈਠੇ ਮੈਂ ਬਾਦਲ ਸਾਹਿਬ ਨੂੰ ਕਹਿੰਦਾ ਕਿ ਅਗਰ ਉਹ ਹਿੰਦੂ ਧਰਮ ਨੂੰ
हिंदू धर्म के लोगों जो जो पार्टी के मैंबर ने जो हिंदू धर्म धार्मिक जी पार्टियां ने अगर उन्होंने थोड़ा भी ख्याल है तो एस आई टी गठित कर मैनू पूरा विश्वास है एस आई टी गठित होंगे ही एस एच ओ की इनवॉल्वेशन होगी डीएसपी साहब की होगी नहीं इन पहले तो मैं सरकार तो मांग करदा अपने हिंदू धर्म के जिन्ने मैं हिंदुआ कहना कि मेरे नाल जुड़ो असि एक होके कहना भी एस एच ओ बर्खास्त किया जाए डीएसपी बर्खास्त किया जाए नहीं हुण तुसी प्रशासन तो की मंग करना चाहते हो ते तुहाडी बीजेपी सरकार भी चलती पई है सेंटर च ते इहदे विच की तुसी अपना डिमांड रखदे हो जी सरकारां सब रोटियां सेकदियां ने प्रशासन बहुत कुछ कर सकता सी साडे बहुत दिल नूं ठेस पहुंची है बहुत बहुत ज्यादा दिल नूं ठेस पहुंची है साडी गऊ माता दा कतल इन्नी देर तो हो रहा सी प्रशासन की करेगा हुण असीं की करेंगे पब्लिक नूं की सुनेहा देना चाहोगे पब्लिक च की मैसेज देना चाहोगे समाज कहना उठो एक होवो एक हुण हुण इह बहुत हो गया हिंदू हिंदुआं नेतावां दे उपर जो हिंदू धर्म वास्ते लड़दे ने समाज सेवी ना उहनां ते हमले हो रहे ने आ गऊ माता दा एक दो चार पांच कोई गिनती नहीं इन्ने गऊ माता दा कतल होया कि लोग कट्ठे हो गए कह कि डीएसपी जो उत्थे दे संबंधित अफसर ने तुरंत अस्तीफा देन उन्हां नूं बर्खास्त किया जाए जो अपनी नौकरी विच कोताही वरतदे सी।